अस्सलाम वालेकुम जी। ਅਸੀਂ ਯੂਸਫ ਜੱਟ ਸਾਹਿਬ ਦੇ ਡੇਰੇ ਤੇ ਆਏ। अस्सलाम वालेकुम जी। ਅਸੀਂ ਯੂਸਫ ਜੱਟ ਸਾਹਿਬ ਦੇ ਡੇਰੇ ਤੇ ਆਏ ਤੇ ਮਾਸ਼ਾਅੱਲਾ ਬੜਾ ਖੂਬਸੂਰਤ ਡੇਰਾ ਬਣਾਇਆ ਇਹਨਾਂ ਨੇ 142 ਚੱਕ ਦੇ ਵਿੱਚ ਇਹਨਾਂ ਬੜਾ ਮਾਸ਼ਾਅੱਲਾ ਖੂਬਸੂਰਤ ਡੇਰਾ ਬਣਾਇਆ। अस्सलाम वालेकुम जी। ਕੀ ਹਾਲ ठीक है, ਤੁਸੀਂ ਸੁਣਾਓ? ਕਿੰਨੀ ਦੇਰ ਹੋ ਗਈ ਤੁਹਾਨੂੰ ਡੇਰਾ ਬਣਾਇਆ? ਇਹ ਸਾਡਾ 3-4 ਸਾਲ। 3-4 ਸਾਲ ਤੋਂ ਮਾਸ਼ਾਅੱਲਾ ਬੜਾ ਅੱਛਾ ਖੂਬਸੂਰਤ ਡੇਰਾ ਤੁਸੀਂ ਬਣਾਇਆ ਤੇ ਮਜ਼ੀਦ ਇਹਨਾਂ ਦੇ ਡੇਰੇ ਦਾ ਵਿਜ਼ਿਟ ਕਰਨੇ ਤੁਹਾਨੂੰ ਡੰਗਰ ਵੱਛਾ ਵਿਖਾਣੇ ਆ।